Moving on to category 3, food and kitchen. Now let's learn some daily food words. Tea, cha, cha, ਚਾਹ ਦਾ ਕੱਪ ਪੀਣਾ, ਚਾਹ ਦਾ ਕੱਪ ਪੀਣਾ. Milk, ਦੁੱਧ, ਦੁੱਧ. ਗਰਮ ਦੁੱਧ ਸਵਾਦ ਆ, ਗਰਮ ਦੁੱਧ ਸਵਾਦ ਆ. ਰੋਟੀ, ਰੋਟੀ, ਰੋਟੀ ਖਾ ਲੋ, ਰੋਟੀ ਖਾ ਲੋ. ਸਬਜੀ, ਸਬਜੀ. ਆਲੂ ਗੋਭੀ ਦੀ ਸਬਜੀ ਆ, ਆਲੂ ਗੋਭੀ ਦੀ ਸਬਜੀ ਆ. Rice, ਚੌਲ, ਚੌਲ. ਚੌਲ ਬਣ ਗਏ ਆ, ਚੌਲ ਬਣ ਗਏ ਆ. Butter, ਮੱਖਣ, ਮੱਖਣ. ਪਰੌਂਠੇ ਤੇ ਮੱਖਣ ਲਾ ਲਓ, ਪਰੌਂਠੇ ਤੇ ਮੱਖਣ ਲਾ ਲਓ. Salt, ਲੂਣ, ਲੂਣ. ਲੂਣ ਤੇਜ਼ ਆ, ਲੂਣ ਤੇਜ਼ ਆ. Sugar, ਖੰਡ, ਖੰਡ. ਚਾਹ ਵਿੱਚ ਖੰਡ ਪਾ ਦਿਓ, ਚਾਹ ਵਿੱਚ ਖੰਡ ਪਾ ਦਿਓ. Plate, ਥਾਲ, ਥਾਲ. ਮੈਂ ਰੋਟੀ ਥਾਲ ਵਿੱਚ ਖਾਣੀ ਆ, ਮੈਂ ਰੋਟੀ ਥਾਲ ਵਿੱਚ ਖਾਣੀ ਆ. Lentils, ਦਾਲ, ਦਾਲ. ਮੈਨੂੰ ਦਾਲ ਸਵਾਦ ਲੱਗਦੀ ਆ, ਮੈਨੂੰ ਦਾਲ ਸਵਾਦ ਲੱਗਦੀ ਆ.